ਤੁਹਾਡੇ ਬੱਚੇ ਵੀ ਅੰਗਰੇਜ਼ੀ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਨੇ, ਉਹਨਾਂ ਨੂੰ ਖਾਂਸੀ ਜ਼ੁਕਾਮ ਬਹੁਤ ਰਹਿੰਦਾ ਹੈ, ਤੁਸੀਂ ਇਹ ਨੁਸਖਾ ਜ਼ਰੂਰ ਟਰਾਈ ਕਰਨਾ। ਸਰਸੋਂ ਦਾ ਤੇਲ, ਲਸਣ ਤੇ ਅਜਵਾਇਨ। ਸਰਸੋਂ ਦੇ ਤੇਲ ਦੇ ਵਿੱਚ ਲਸਣ ਦੀ ਤੁਰੀਆਂ ਕੁੱਟ ਕੇ ਪਾਣੀਆਂ, ਫਿਰ ਪਾਣਾ ਥੋੜਾ ਜਿਹਾ ਅਜਵਾਇਨ, ਉਹਨੂੰ ਅੱਛੀ ਤਰ੍ਹਾਂ ਪੱਕਣ ਦੇਣਾ। ਜਦ ਆਇਲ ਕੋਸਾ ਹੋ ਜਾਏਗਾ, ਬੱਚਿਆਂ ਦੇ ਪੈਰਾਂ ਤੇ ਚੈਸਟ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਲਗਾਉਣਾ ਹੈ। ਇਹਦੇ ਨਾਲ ਬੱਚਿਆਂ ਦਾ ਖਾਂਸੀ ਜ਼ੁਕਾਮ ਬਿਲਕੁਲ ਠੀਕ ਹੋ ਜਾਏਗਾ 3-4 ਦਿਨਾਂ ਦੇ ਵਿੱਚ।